एक गल है कसम खुदा दी चक्के कहना कि मैं हूँ किसी ने नाराज नहीं होता है। लोग ड्रामेबाज कहते हैं, झूठा कहते हैं, जो मर्जी कहते हैं, क्यों नहीं नाराज होता? क्योंकि एक बंदे ने मैंने समझाया भी वो केड़ा बंदा है जिंदे दुश्मनी कोई नहीं, खुदा दी कसम। और बाकी उनकी गल मैं ना इतनी जहन नशीन की है ना, हूँ मैं ना जिंदगी है कि कहते हैं खुशी खुशी गुजारनी, जो मर्जी कोई करी रखे, ड्रामेबाज कहे जो मर्जी कहे, फिर भी उन्होंने आई लव यू। और भाईजान को इतने पहुंचा है, भाईजान अस्सलाम वालेकुम। जनाब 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 साडा मेहनती भरा, अल्लाह पाक मेहनत नु ए दुपट्टा है। हां जी, ओने को कपड़े नहीं सीगे ना, तो जेडी मेनू ए वास्ते अम्मी ने भेजी सी का ब्लैक कलर दी। हां हां अच्छा अच्छा। ओ मेनू कहंदी बाजी मेनू दे दे, मेरे को कपड़े नहीं। मैं कहा चल कोई नहीं, मैं आओ पा ले ऊपर दुपट्टा सोना लगेगा। मैं कहा मैं तो पुराने भी पा लेंगे तो कोई मसला नहीं, ऐसा नहीं दादी देगी ओ सिवाया के मैं चल मो पा लवांगी। चलो ठीक है, हां ओंदे नाल ले आएगा दुपट्टा लेकिन खास भी है क्योंकि शादी हैगी साडे पिंड एक छोटी जी, ते ओ अटेंड करनी है सी कल, ते हुण चले ने निक्की जी शॉपिंग करन। बच्चों दी पोनिया वगैरह एहो जी छोटी छोटी चीजा है ने ओ लै के आनी खरीद लैने, फिर इंशाल्लाह ताला शाम टाइम जाना मेहंदी वगैरह दे विलाग में बनावांगा उधर। हां शाम मेहंदी ते जाना, हां मेहंदी उहनां दी हैगी ते जावांगे ना। कल उहनां ने गावना ते सदया सी विलाग में, दिखा के बच्चा आया छोटा जिहा बड़ा चलो लिया शॉपिंग करके फिर शाम टाइम थोड़ा है। ओके हो गए जी, ओके। और जिस तरह के पाकिस्तान पहले भी इंतखाबात होंगे ने तो इस तरीके मामला होंगे है, एक तो दूसरे दिन यानी कि नतज आते हैं, हाले तिकर नतज फिलहाल पेंडिंग है, अल्लाह खैर करेगा इंशाला शाम तिकर पता चल जाएगा, यानी कि इस विला के तुम पता चल जाएगा भी किंदी जित हुई है तो किंदी आ रही है इंशाला। और बाकी जी बिल्कुल वाफर पई सी मशीन उधर दुकान पर, ऐशा बेटी ने अज धो तो के चमका दिती, देखो माशाला जिस तरह बिल्कुल नई हैगी, जबरदस्त बिल्कुल चमका दी है, तो वैसे पक्के दाग है न, उस तरह धुलाई करके तो देखो कितनी शाइनिंग आ गई इस माशाल्लाह। और सानू क्या भी जल्दी आ तो वापस उस तो बाद मुंडे ने लैने इतने मिस्त्री नू, बल्कि आप ही लैके आवेंगे, ये दो नट होने है ये उपर जड़े ना इन पा देंगे, तो यह भी नवा पा देंगे, बाकी इतने मीटर होना वह भी ला देंगे, तो मशीन नई सुपर एशी वाली की बहुत हार्ड हैगी, यानी कि वजनी हैगी और स्टील बाडी हैगी। और नूर दी सहेलियां आई हुई ने इनकी खाला दी बेटियां, और एक टंपर बेटा, हाँ ये तेरी सहेलियां नूर है ना, ये भी ते ये भी है। और बाकी असन आने मुंडे नु कहे हुए सी बकरे कुर्बानी वास्ते दो, वो देख के आने फिर असन देख लेगा, मैनू भी शौक हैगी चल देख तो लीए ना, फिर लै ही लाँगे इंशाल्लाह। असन ने किड़े हिसाब उन्होंने को लेने हैं ये पता नहीं है, असन फिर अपना दूसरा दोबारा देख लेगा, मैं भी देख के आना, मुंडा आया वो कह गया भी असन ने बकरे आखे से आए खड़े ने, तो दो तुसी आके देख लो, तो चलने इजाज़ भाई दे गुआढ़ी है नाल, इजाज़ भाई लवेंगे और बकरे देखने चल के। और चलने अंदरले रास्ते लो इधर फसल देखते देखते दे, इजाज़ भाई ले और उतो फिर अगे बकरा देख लाँगे इंशाला। ये देखो माशाला ये अपना रास्ता हैगा शार्टकट, तो कई दफ़ा तुम दिखाया इधर भी जा रहे हैं अपने घर की बैक साइड तो ये मोड़ कटिया गया। फसलों माशाला बहुत ही तरोताज़ा हवा होंगी है, बिल्कुल ऐसा ऐसा हवा चली होंगी, कभी तेज़ चली होंगी लेकिन तरोताज़ा होंगी हैगी, देखो ना कितनिया प्यारिया फसल है माशाला, गंदम की फसल इधर अपना डंगर का चारा कितना प्यारा, देखो डंगर का चारा कितना प्यारा। ये देखो बीज बन रहा साइडा इधर भी और इधर भी, कहते असं इतने रहने भी हाँ ना, फिर भी इस चीज़ को तरसने है। और जेडे मेरे भैन भाई ने यानी कि पहाड़ों रेंदे वो तो फिर काफ़ी इस चीज़ को ना महसूस करते होने, विकास इतने से होंगे
ਅਸੀਂ ਹਾਲਾਂਕਿ ਇਹ ਸਾਹਮਣੇ ਆਪਣਾ ਘਰ ਹੈਗਾ ਔਰ ਇੱਥੇ ਆਉਣ ਨੂੰ ਨਾ ਤਰਸਨੇ ਆ ਕਿਉਂਕਿ ਟਾਈਮ ਹੀ ਨਹੀਂ ਹੁੰਦਾ ਬਿਲਕੁਲ ਮਖਸੂਸ ਜਿਹਾ ਟਾਈਮ ਹੁੰਦਾ ਕਦੇ ਕਦੇ ਮਤਲਬ ਨਾ ਚਲੋ ਕਹੀ ਦਾ ਭੈਣਾਂ ਭਾਈਆਂ ਨੇ ਵਿਜ਼ਿਟ ਕਰਾ ਲਈਏ ਔਰ ਮਤਲਬ ਨਾ ਵਿਲਾਗ ਵੀ ਬਣ ਜਾਏਗਾ ਕਿਆ ਬਾਤ ਵੀ ਲਈ ਦੀ ਜ਼ਬਰਦਸਤ ਔਰ ਬਾਕੀ ਇਹ ਸਾਲ ਦੁਆ ਕਰਿਆ ਜੇ ਮਾਸ਼ਾਅੱਲਾ ਹੁਣ ਤੀਕਰ ਤਾਂ ਨਾ ਗੰਦਮ ਦੀ ਫਸਲ ਬਿਲਕੁਲ ਸਾਫ਼ ਸੁਥਰੀ ਔਰ ਜ਼ਬਰਦਸਤ ਹੈਗੀ ਅੱਲਾ ਪਾਕ ਇਸ ਤਰੀਕੇ ਇਹਨੂੰ ਕਾਮਯਾਬ ਰੱਖੇ ਕਿਉਂਕਿ ਗੰਦਮ ਨਾਲ ਸਾਰੀਆਂ ਬਾਰਾਂ ਹੈਗੀਆਂ ਨੇ ਮਾਸ਼ਾਅੱਲਾ ਖੁਰਾਕ ਤਾਂ ਜਿਹੜੀ ਵੀ ਹੋਵੇ ਕੰਮ ਹੁੰਦੀ ਲੇਕਿਨ ਰੋਟੀ ਖਾਏ ਤੋਂ ਬਿਨਾਂ ਗੁਜ਼ਾਰਾ ਨਹੀਂ ਹੁੰਦਾ ਹੈਗਾ ਜੋ ਚੀਜ਼ ਮਰਜ਼ੀ ਇਨਸਾਨ ਖਾ ਲਵੇ ਨਾ ਜਿੱਥੇ ਤੀਕਰ ਅਨਾਜ ਦਾ ਦਾਣਾ ਨਹੀਂ ਨਾ ਜਾਣਾ ਪੇਟ ਨਹੀਂ ਭਰਨਾ ਹੈਗਾ ਬਾਕੀ ਅੱਲਾ ਖੈਰ ਕਰੇਗਾ ਇਨਸ਼ਾਅੱਲਾ ਨਾਲ ਨਾਲ ਰਿਹਾ ਜੇ ਤੁਹਾਡੇ ਨਾਲ ਸ਼ੇਅਰ ਕਰਦੇ ਜਾਵਾਂਗੇ ਇੱਕ ਦਿਨ ਪੀਲੀਆਂ ਹੀ ਹੋ ਜਾਣਗੀਆਂ ਇਹ ਕਟਾਈ ਵੀ ਹੋ ਜਾਏਗੀ ਤੁਹਾਨੂੰ ਉਸ ਦਿਨ ਦੱਸਾਂਗੇ ਵੀ ਤੁਹਾਨੂੰ ਯਾਦ ਕਰਾਇਆ ਸੀ ਇਸ ਜਗ੍ਹਾ 'ਤੇ ਖੜ੍ਹੇ ਹੋ ਕੇ ਔਰ ਕੱਲ੍ਹ ਜਿਹੜਾ ਤੁਹਾਨੂੰ ਵਿਜ਼ਿਟ ਕਰਾਇਆ ਸੀ ਨਾ ਯਾਨੀ ਕਿ ਫਸਲਾਂ ਦਾ ਉਹ ਆਪਣੀ ਬਸਤੀ ਤੋਂ ਪਰਲੀ ਸਾਈਡ 'ਤੇ ਹੈਗਾ ਸੀ ਇਹ ਉਰਲੀ ਸਾਈਡ 'ਤੇ ਹੈਗਾ ਠੀਕ ਹੈ ਨਾ ਯਾਨੀ ਕਿ ਏਜਾਜ਼ ਬਾਈ ਉਹਨਾਂ ਜੇ ਸ਼ਾਰਟਕੱਟ ਰਸਤਾ ਜਾਂਦਾ ਇਧਰਲੀ ਸਾਈਡ 'ਤੇ ਹੈਗਾ ਔਰ ਉਹ ਪਰਲੀ ਸਾਈਡ 'ਤੇ ਹੈਗਾ ਸੀ ਜਿਹੜਾ ਤੁਹਾਨੂੰ ਦਿਖਾਇਆ ਸੀ ਤੁਸੀਂ ਦੇਖਦੇ ਹੋ ਉਹ ਮਤਲਬ ਨਾ ਖਾਲੇ ਦੇ ਉੱਤੇ ਹੈਗੇ ਨੇ ਦਰਖਤ ਇਹ ਖਾਲੀ ਹੈਗਾ ਕਿਉਂਕਿ ਇਹ ਆਪਣੇ ਘਰਾਂ ਦੀ ਬੈਕ ਸਾਈਡ 'ਤੇ ਹੈਗਾ ਔਰ ਇਹ ਕਾਫੀ ਖੁਸ਼ਨੁਮਾ ਜਗ੍ਹਾ ਹੈਗੀ ਉਸ ਨੂੰ ਉਹਦੇ ਮੱਦੇ ਨਜ਼ਰ ਨਾ ਯਾਨੀ ਕਿ ਇਹ ਅੱਛੀ ਹੈਗੀ ਜਗ੍ਹਾ ਜਗ੍ਹਾ ਤਾਂ ਸਾਰੀਆਂ ਅੱਛੀਆਂ ਹੈਗੀਆਂ ਲੇਕਿਨ ਉਹਦੇ ਛੋਟੇ ਛੋਟੇ ਖੇਤ ਹੈਗੇ ਨੇ ਇਹ ਜ਼ਿਆਦਾ ਮਤਲਬ ਇਹਨੇ ਹਰਿਆਲੀ ਵਾਲਾ ਦੇਖੋ ਨਾ ਬਹੁਤ ਵੱਡੇ ਵੱਡੇ ਖੇਤ ਹੈਗੇ ਨੇ ਇੱਥੇ ਇਹ ਦੇਖੋ ਮਾਸ਼ਾਅੱਲਾ ਕਿਆ ਬਾਤ ਹੈ ਜ਼ਬਰਦਸਤ ਇੱਥੇ ਆਪਾਂ ਇਜਾਜ਼ ਭਾਈ ਹੋਰਾਂ ਦੇ ਬਿਲਕੁਲ ਕਰੀਬ ਆਏ ਉਹ ਦੇਖੋ ਇਜਾਜ਼ ਭਾਈ ਉਹਨਾਂ ਦਾ ਘਰ ਬਸ ਪਹੁੰਚੇ ਖੜੇ ਹਾਂ ਵੈਸੇ ਵਿਜ਼ਿਟ ਕਰਾ ਰਿਹਾ ਤੁਹਾਨੂੰ ਖੜਾ ਖੜਾ ਵਰਨਾ ਆਪਾਂ ਪਹੁੰਚ ਗਏ ਬਿਲਕੁਲ ਇੱਕ ਗੱਲ ਹੈ ਕਿਸਮ ਖੁਦਾ ਦੀ ਚੱਕ ਕੇ ਕਹਿੰਦਾ ਕਿ ਮੈਂ ਹੁਣ ਕਿਸੇ ਨਾਲ ਨਾਰਾਜ਼ ਨਹੀਂ ਹੁੰਦਾ ਹੈਗਾ ਲੋਕ ਡਰਾਮੇਬਾਜ਼ ਕਹਿੰਦੇ ਨੇ ਝੂਠਾ ਕਹਿੰਦੇ ਨੇ ਜੋ ਮਰਜ਼ੀ ਕਹਿੰਦੇ ਨੇ ਕਿਉਂ ਨਹੀਂ ਨਾਰਾਜ਼ ਹੁੰਦਾ ਕਿਉਂਕਿ ਇੱਕ ਬੰਦੇ ਨੇ ਮੈਨੂੰ ਸਮਝਾਇਆ ਵੀ ਉਹ ਕਿਹੜਾ ਬੰਦਾ ਜਿਹਦੇ ਦੁਸ਼ਮਣੀ ਕੋਈ ਨਹੀਂ ਖੁਦਾ ਦੀ ਕਸਮ ਔਰ ਬਾਕੀ ਉਹਦੀ ਗੱਲ ਮੈਂ ਨਾ ਇਤਨੀ ਜ਼ਹਿਨ ਨਸ਼ੀਨ ਕੀਤੀ ਹੈ ਨਾ ਹੁਣ ਮੈਂ ਨਾ ਜ਼ਿੰਦਗੀ ਹੈ ਕੀ ਕਹਿੰਦੇ ਨੇ ਖੁਸ਼ੀ ਖੁਸ਼ੀ ਗੁਜ਼ਾਰਨੀ ਜੋ ਮਰਜ਼ੀ ਕੋਈ ਕਰੀ ਰੱਖੇ ਡਰਾਮੇਬਾਜ਼ ਕਹੇ ਜੋ ਮਰਜ਼ੀ ਕਹੇ ਫਿਰ ਵੀ ਉਹਨਾਂ ਨੂੰ ਆਈ ਲਵ ਯੂ ਇੱਕ ਗੱਲ ਉਹਨਾਂ ਨੂੰ ਮੈਂ ਜ਼ਰੂਰ ਕਹਾਂਗਾ ਕਿਉਂਕਿ ਮੈਂ ਤਾਂ ਉਹਨਾਂ ਨੂੰ ਆਈ ਲਵ ਯੂ ਕਹਾਂਗਾ ਲੇਕਿਨ ਉਹ ਰੱਬ ਦੀ ਜ਼ਾਤ ਉਹਨਾਂ ਨੂੰ ਆਈ ਲਵ ਯੂ ਨਹੀਂ ਕਹੇਗੀ ਕਿਉਂਕਿ ਜਦੋਂ ਹੀ ਉਹਨਾਂ ਦਾ ਹਿਸਾਬ ਕਿਤਾਬ ਹੋਇਆ ਪੁੱਠੇ ਟੰਗੇ ਜਾਣਗੇ ਪੁੱਠੇ ਐਂ ਥੱਲੇ ਕਰਕੇ ਠੀਕ ਹੈ ਨਾ ਲੱਤਾਂ ਉੱਤੇ ਹੋਣਗੀਆਂ ਸਿਰ ਥੱਲੇ ਹੋਵੇਗਾ ਫਿਰ ਮੈਂ ਪੁੱਛਾਂਗਾ ਉਹਨਾਂ ਦੇ ਕੋਲ ਵੀ ਕੌਣ ਝੂਠਾ ਹੈ ਅਤੇ ਕੌਣ ਡਰਾਮੇਬਾਜ਼ ਹੈ ਔਰ ਬਾਕੀ ਚੱਲਣੇ ਕਿਉਂਕਿ ਨਾ ਇੱਥੇ ਖੜ੍ਹੇ ਖੜ੍ਹੇ ਆਪਾਂ ਗੱਪਾਂ ਮਾਰੀ ਰੱਖੀਏ ਤਾਂ ਉਧਰੋਂ ਸ਼ਾਮ ਹੋ ਜਾਵੇ ਕਿਧਰੇ ਬੜੇ ਕੰਮ ਕਰਨੇ ਹੈਗੇ ਨੇ ਬਾਕੀ ਲੋਕਾਂ ਦੀ ਗੱਲਾਂ ਤਾਂ ਮੁੱਕਦੀਆਂ ਨਹੀਂ ਜਿਤਨੇ ਮਰਜ਼ੀ ਗਿਲੇ ਕਰ ਲਓ ਲੋਕਾਂ ਦੇ ਕਿਉਂਕਿ ਲੋਕ ਸਾਡੇ ਗਿਲੇ ਕੋਈ ਪਹਾੜ ਤੋਂ ਵੱਡੇ ਵੱਡੇ ਕਰਦੇ ਨੇ ਅਸੀਂ ਮੰਜੀ ਤੋਂ ਛੋਟੇ ਕਰੀਏ ਤਾਂ ਉਹ ਵੱਡਾ ਗਿਲਾ ਬਣ ਜਾਂਦਾ ਮੈਂ ਤਾਂ ਹੈਰਾਨ ਹਾਂ ਯਾਰ ਕੁਛ ਲੋਕ ਨੇ ਉਹ ਮਤਲਬ ਇਹ ਕਹਿੰਦੇ ਨੇ ਉਹ ਯਾਰ ਮੰਦਲੀ ਇਹ ਤੂੰ ਉਂਝ ਚੈਨਲ ਛੱਡ ਚਾ ਵੇ ਕਿਹੋ ਜਿਹਾ ਕਮੈਂਟ ਤੈਨੂੰ ਆਇਆ ਪਿਆ ਯਾਰ ਕਮੈਂਟ ਆਇਆ ਪਿਆ ਤਾਂ ਹੁਣ ਚੈਨਲ ਥੋੜ੍ਹੀ ਛੱਡ ਦੇਵਾਂ ਕੋਈ ਬਾਤ ਨਹੀਂ ਕਮੈਂਟ ਦੇ ਵਿੱਚ ਭਾਵੇਂ ਕੋਈ ਪੱਥਰ ਹੀ ਸੱਟੀ ਰੱਖੇ ਨਾ ਵੱਡਾ ਵੱਡਾ ਤਾਂ ਵੀ ਨਹੀਂ ਛੱਡਣਾ ਚੈਨਲ ਕੋਈ ਬਾਤ ਨਹੀਂ ਕਮੈਂਟ ਕੀਤੇ ਕਰੋ ਤੁਸੀਂ ਦੱਬ ਕੇ ਤਾਂ ਮੈਂ ਕੱਟੀ ਉਸਾਂ ਕੋਈ ਟੈਨਸ਼ਨ ਨਹੀਂ ਹੈਗੀ ਔਰ ਬਾਕੀ ਕਸਮ ਖੁਦਾ ਦੀ ਮਰਦਾ ਕੋਈ ਨਹੀਂ ਹੈ ਜੀ ਤੂੰ ਤਾਂ ਰੱਬ ਦੀ ਜ਼ਾਤ ਨਾ ਮਾਰੇ ਅਤੇ ਇਹ ਕਮੈਂਟ ਕਿਹੜੀ ਗੱਲ ਹੈ ਤਾਂ ਲਫਜ਼ ਨੇ ਕਦੀ ਲਫਜ਼ਾਂ ਨੇ ਕੋਈ ਮੋਇਆ ਹਕੀਕਤ ਹੈ ਇਹ ਕਿਹੜੀ ਕੁਆੜੀਆਂ ਛੁਰੇ ਨੇ ਵੀ ਜਿਨ੍ਹਾਂ ਦਾ ਬੰਦਾ ਮਾਰ ਗਿਆ ਸੀ ਤੁਸੀਂ ਦੱਬ ਕੇ ਰੱਖੋ ਮੈਂ ਤੁਹਾਡੇ ਨਾਲ ਕਿਹੜਾ ਰੋਲਾ ਐਵੇਂ ਕਮਲਾ ਮਲੋਕ ਹੈ ਜਿਹੜਾ ਤੁਹਾਨੂੰ ਡਰਾਈ ਬੰਦਾ ਵੀ ਕਮੈਂਟ ਨਾ ਗੰਦੇ ਕੀਤੇ ਕਰੋ ਵੀ ਆਮਦ ਲਈ ਗੁਬੋਲ ਸੀ ਮੈਂ ਕਦੇ ਨਾ ਬੋਲਣਾ ਮੇਰੇ ਕੋਲ ਕਸਮ ਤੇ ਸਾਹ ਚਵਾ ਲਵਾਈ ਤੂੰ ਪਿੱਛੇ ਕਿਉਂਕਿ ਇੱਕ ਬੰਦੇ ਗੱਲ ਹੀ ਬੜੀ ਸੋਹਣੀ ਕਰ ਛੱਡੀ ਮੈਨੂੰ ਇਨਸ਼ਾਅੱਲਾ ਔਰ ਰਿਹਾ ਮੈਂ ਥੱਕ ਗਿਆ ਨਾਲੇ ਟੁੱਟ ਟੁੱਟ ਕੇ ਅਤੇ ਨਾਲੇ ਬੋਲ ਬੋਲ ਕੇ ਪਿੱਛੇ ਰਸਤਾ ਰਹਿ ਗਿਆ ਦੇਖੋ ਫਸਲਾਂ ਦਾ ਅਤੇ ਹੁਣ ਆਪਾਂ ਚੱਲਣ ਲੱਗੇ ਉੱਥੇ ਇੰਝ ਸੜਕ 'ਤੇ ਅਤੇ ਇਜਾਜ਼ ਬਾਈ ਕੋਲ ਪਹੁੰਚ ਕੇ ਅਤੇ ਇਨਸ਼ਾਅੱਲਾ ਔਨ ਕਰਾਂ ਕੈਮਰਾ ਔਰ ਬਾਕੀ ਬਾਈ ਜਹਾਜ਼ ਦੀ ਦੁਕਾਨ 'ਤੇ ਇੱਥੇ ਆ ਗਿਆ ਅਤੇ ਬਾਈ ਜਾਨ ਬੈਠੇ ਨੇ ਅਸਲਾਮੁ ਅਲੈਕੁਮ ਅਤੇ ਇਜਾਜ਼ ਤੰਦੂਰ ਫੈਕਟਰੀ ਜਨਾਬ ਅਸਲਾਮੁ ਅਲੈਕੁਮ ਇਸ ਬੰਦੇ ਦਾ ਕੱਲ੍ਹ ਸਲਾਮ ਰਹਿ ਗਿਆ ਇੱਕ ਵਾਰੀ ਹੋਰ ਲੈ ਲਿਆ ਕੱਲ੍ਹ ਅਸਲਾਮੁ ਅਲੈਕੁਮ ਕਿਉਂਕਿ ਆਉਣ ਦੀ ਕੈਮਰੇ ਤੋਂ ਬਾਅਦ ਅਸੀਂ ਲੈ ਲਿਆ ਔਫ ਕੈਮਰੇ 'ਚ ਲੇਕਿਨ ਸੋਰੀ ਯਾਰ ਲੈ ਨਹੀਂ ਸਕਿਆ ਕੱਲ੍ਹ ਤੇਰਾ ਸਲਾਮ ਬੜੇ ਕਮੈਂਟ ਆਏ ਲੋਕਾਂ ਆਖਿਆ ਯਾਰ ਭਤੀਜੇ ਤੇਰੇ ਹੱਥ ਕੀਤਾ ਤੂੰ ਸਲਾਮ ਹੀ ਨਹੀਂ ਲਿਆ ਉਹ ਵਿੱਚੇ ਲੱਗ ਗਿਆ ਮੈਂ ਆਈਆ ਮੈਂ ਕੱਟਿਆ ਕੋਈ ਨਹੀਂ ਆ ਹਾਂ ਤੇਰਾ ਬਲਾ ਹੋਵੇਗੀ ਔਰ ਬਾਕੀ ਇਜਾਜ਼ ਬਾਈ ਉੱਥੇ ਤੰਦੂਰ ਫੈਕਟਰੀ ਮਸਰੂਫ ਉਹਦੇ ਨਾਲ ਚੱਲ ਮਿਲਨੇ ਆ ਤੇ ਫਿਰ ਚੱਲਨੇ ਆ ਕਿਉਂਕਿ ਜਿੱਥੋਂ ਬੱਕਰਾ ਲੈਣਾ ਸੀ ਨਾ ਉਹਨਾਂ ਦਾ ਉਹ ਦੇਖੋ ਤਾਲਾ ਲੱਗਿਆ ਤੁਹਾਨੂੰ ਦਿਖਾ ਦਿੰਦਾ ਤੇ ਮੈਂ ਦੇਖ ਕੇ ਆਇਆ ਅੱਗੇ ਉਹ ਦੇਖੋ ਉਹਦਾ ਲੱਗਿਆ ਹੋਇਆ ਤਾਲਾ ਅਤੇ ਉੱਧਰ ਹੈਗਾ ਆਪਣਾ ਪਰਲੇ ਪਿੰਡ ਫਿਰਦਾ ਉਧਰੋਂ ਫਿਰ ਉਹਨਾਂ ਉਹਦੇ ਨਾਲ ਰਲ ਕੇ ਆਵੇਗਾ ਸਨ ਔਰ ਅਸਾਂ ਹੀ ਆ ਕੇ ਦੇਖ ਲਾਂਗੇ ਬੱਕਰੇ ਬਲਕਿ ਮੈਂ ਵੀ ਨਾਲ ਹੀ ਆਵਾਂਗਾ ਇਨਸ਼ਾਅੱਲਾ ਔਰ ਸਾਡੇ ਮਿਹਨਤੀ ਵੀਰਾਂ ਨੇ ਇਹਨਾਂ ਦੇ ਮੂੰਹ ਬਣਾ ਦਿੱਤੇ ਨੇ ਕੱਲ੍ਹ ਕੋਈ ਨਹੀਂ ਬਣੇ ਹੋਏ ਸੀ ਮਾਸ਼ਾਅੱਲਾ
और भाईजान को इतने पहुंचा है। भाईजान अस्सलाम वालेकुम। जनाब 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 साडा मेहनती भरा अल्लाह पाक मेहनत नु रंग लावे ते मेहनत दा फल इंशाल्लाह अल्लाह पाक नहीं रखदा है। माशाल्लाह जबरदस्त यार, बड़ा दिल खुश होंदा अल्लाह दी कसम मेहनत करदा पे। तेरा तेरा साथ दीवाना यार, मैं इवें नहीं गल बनदी, नहीं तो जुलम क्योंकि साल दे फिर दाने बन जाएंगे जेडे को 20-25 माना हो बच्चा खान दे अल्लाह खैर करेगा कि माड़े मोटे लै लवी जे घट भी होना अगर खर्चा भी बन जाएगा कोई मुल लै लवी कोई जिंदे च बन जाएंगे बस ठीक है फिर अल्लाह खैर करेगा इंशाल्लाह। क्योंकि पिछली दफा ये 13-14 मन दाने मेरे बन गए सी, सही साल दे 15 मन दाने होण ते बहुत ने, सही नहीं खत्म हो गए। चलो बकरा देखण आया सी विरासत तो तू देख लिया जे शाम नु, ओ मैनूं कह के आया सी ओ गवांडी जेड़ा सदी है। नाराज नहीं होना, शामी आवांगे तेरे को। हां ऑफ द कैमरा जी, चाय पी लिए भाई, नाल बिस्किट भी मंगाए। ठीक है भाई जान, अल्लाह हाफिज। और हम चलने हैं घर, क्योंकि काफी काम करने हैं। और चलने हैं घर, मिसाल बनी हुई है ना बच्चा जेड़े रहा आया हाँ उसे रहा चला जा, ਆਪਾਂ ਨੂੰ ਸਿਰਾ ਹੀ ਵਾਪਸ ਜਾਂਦੇ ਪਿਆ ਜੇ ਰਾਹ ਆਇਆ ਆਪਾਂ ਉੱਤੋਂ ਸੜਕ ਲੋ ਨਾ ਜਾਂਦੇ ਹਾਂ ਨਾ ਟ੍ਰੈਫਿਕ ਦੀ ਪਰੇਸ਼ਾਨੀ ਉਸ ਸੀ। ਔਰ ਬਾਕੀ ਬਾਕੀ ਉਸ ਰਸਤੇ 'ਤੇ ਜਿਹੜੇ ਰਸਤੇ 'ਤੇ ਆਪਾਂ ਆਏ ਸੀ ਨਾ ਉਸ ਰਸਤੇ 'ਤੇ ਮੁੜੇ ਜਾਂਦੇ ਹਾਂ। ਬਾਕੀ ਰਸਤਾ ਬੜਾ ਪਿਆਰਾ ਮਾਸ਼ਾਅੱਲਾ, ਕਿਤਨੀ ਪਿਆਰੀ ਗੰਦਮ ਹੈ ਔਰ ਕਿਤਨੀ ਤਵੀਲ ਹੈ ਫਸਲ ਮਾਸ਼ਾਅੱਲਾ। ਜਦੋਂ ਕਟਾਈ ਹੋਵੇਗੀ ਨਾ ਹਾਰਵੈਸਟਰ ਨਾਲ ਹੋਵੇਗੀ ਤਾਂ ਬੜੀ ਪਿਆਰੀ ਯਾਨੀ ਕਿ ਲੱਗੇਗੀ ਨਾ ਕਟਾਈ ਹੁੰਦੀ। ਔਰ गंदम की फसल ही माशाल्लाह ना अच्छी तैयार होगी है, देखो ना बड़े तने मजबूत है और बहुत ही प्यारी है, यानी कि ना एक होंगी चौड़ी चौड़ी ये ना बिल्कुल सगनी हैगी और चंगा झाड़ देवेगी इंशाल्लाह। बाकी ये सरों के जेड़े बूटे ने माशाल्लाह देखो इन्हें तो फूल कितने पै रहे और बी बनना भी शुरू हो गया। देखो बी बनने का मुकम्मल शुरू हो गया जी, ये देखो ए बीज बनने दे शुरू हो गए माशाल्लाह। उत्ते फुल रह गए ने, उपर उपर फुल निकलते जाएंगे उपर उपर ते थलों बीज बनता जाएगा माशाल्लाह। अल्लाह पाक दे ए मौजज़े हैगे ने किस्म दे, देखो ना एक बीज हैगा तो उन्दे च कितने बीज बनणगे, तकरीबन हज़ारां दे हिसाब तो मैं तां लखां दे हिसाब नाल बीज बनणगे एक बीज तो। और बाकी तुसीं कमेंट च मेरी हौसला अफजाई कोई नहीं करदे हैगे आ, ठीक है ना। ते जिहड़े मेरे एक दो भैणां भाई कमेंट करदे ने अच्छे ਉਹੀਓ ਕਰਦੇ ਹੈਗੇ ਨੇ, ਕੋਈ ਜ਼ਿਆਦਾ ਕਮੈਂਟ ਨਹੀਂ ਆਉਂਦੇ, 15-20 ਕਮੈਂਟ ਆਉਂਦੇ ਨੇ ਬਸ। ਕਮੈਂਟਸ ਆਉਣੇ ਚਾਹੀਦੇ, ਇਤਨੀ ਪਿਆਰੀਆਂ ਜਗ੍ਹਾ ਦਿਖਾ ਕੇ ਕਮੈਂਟਸ ਤਾਂ ਕਮੋ ਬੇਸ਼ 50-60 ਕਮੈਂਟ ਤਾਂ ਪੱਕਾ ਹੋਣਾ ਚਾਹੀਦਾ ਨਾ, 100 ਨਾ ਹੀ ਕਰੋ ਤਾਂ ਕੋਈ ਬਾਤ ਨਹੀਂ, ਮੇਰੇ ਰੰਗੇ ਛੋਟੇ ਵੀ ਲਾ ਕਰ ਨੂੰ 50 ਹੀ ਬਹੁਤ ਹੈ ਕਮੈਂਟ, ਬੜੀ ਹੌਸਲਾ ਅਫਜ਼ਾਈ ਹੋ ਜਾਂਦੀ, ਦਿਲ ਖੁਸ਼ ਹੋ ਜਾਂਦਾ, ਦਿਲ ਵੱਡਾ ਹੋ ਜਾਂਦਾ, ਬਹੁਤ ਵੱਡਾ ਹੋ ਜਾਂਦਾ ਹਕੀਕਤ, ਉਹ ਦਿਲ ਨਾ ਪਹਾੜ ਜਿੱਡਾ ਹੋ ਜਾਂਦਾ, ਵੱਡਾ ਦਿਲ ਹੋ ਜਾਂਦਾ। ਇਤਨੇ ਕਮੈਂਟ ਆ ਗਏ ਨੇ ਮਾਸ਼ਾਅੱਲਾ, ਇਤਨੇ ਕਮੈਂਟ ਆ ਗਏ ਨੇ। ਔਰ ਹਕੀਕਤ ਹੈ ਨਾ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਨਾ ਵੀ ਇਹ ਸੌਖਾ ਹੈ ਵਲਾਗ ਬਣਾਉਣਾ ਜਾਂ ਮਤਲਬ ਹੈ ਕੈਮਰਾ ਫੜਨਾ, ਇਹ ਮੁਸ਼ਕਿਲ ਹੈ, ਬਹੁਤ ਜ਼ਿਆਦਾ ਮੁਸ਼ਕਿਲ ਹੈ, ਲੇਕਿਨ ਕਰਨਾ ਪੈਂਦਾ ਕਿਉਂਕਿ ਜਿਨ੍ਹਾਂ ਨਾਲ ਅਸੀਂ ਅਟੈਚ ਹੈਗੇ ਹਾਂ ਮਾਸ਼ਾਅੱਲਾ ਦੇਖਣ ਵਾਲੇ ਭੈਣਾਂ ਭਾਈਆਂ ਨਾਲ, ਉਹ ਫਿਰ ਇੱਕ ਦਿਨ ਨਾ ਵਲਾਗ ਬਣਾਈਏ ਤਾਂ ਦੂਸਰੇ ਦਿਨ ਨਾਰਾਜ਼ ਹੋ ਜਾਂਦੇ ਨੇ, ਕਹਿੰਦੇ ਨੇ ਤੁਹਾਡਾ ਵਲਾਗ ਨਹੀਂ ਆਇਆ ਹੈਗਾ, ਅਤੇ ਸਾਡੇ ਵਾਸਤੇ ਇਤਨੀ ਬਾਤ ਹੀ ਬਹੁਤ ਹੈਗੀ। ਔਰ 350-400 ਰੁਪਈਆ ਰੋਜ਼ਾਨਾ ਦੀ ਮੇਰੀ ਅਰਨਿੰਗ ਹੈਗੀ ਮਾਸ਼ਾਅੱਲਾ, ਅਲਹਮਦੁਲਿਲਾ ਬਹੁਤ ਅੱਲਾ ਦਾ ਅਹਿਸਾਨ ਹੈ, ਸ਼ੁਕਰ ਅਲਹਮਦੁਲਿਲਾ। ਚਲ ਕੁਛ ਨਾ ਕੁਛ ਅਖਰਾਜਾਤ ਇਹਦੇ ਨਾਲ ਕੰਮ ਹੁੰਦੇ ਹੀ ਨਹੀਂ ਨਾ, ਠੀਕ ਹੈ ਨਾ। ਔਰ ਜ਼ਿਆਦਾ ਵੀਡੀਓ ਚੱਲ ਜਾਵੇ ਤਾਂ ਉਹ ਮਾਸ਼ਾਅੱਲਾ 600-650 ਹੋ ਜਾਂਦਾ, ਇਸ ਤੋਂ ਅੱਗੇ ਨਾ ਵੱਧ ਰਹੀ ਹੈ ਨਾ ਤੁਸੀਂ ਵਧਾ ਰਹੇ ਨੇ, ਫਿਰ ਵੀ ਸ਼ਾਬਾਸ਼ ਹੈ, ਜੇ ਨਹੀਂ ਵਧਾ ਰਹੇ ਹੋ ਤਾਂ ਫਿਰ ਵੀ ਸ਼ਾਬਾਸ਼ ਹੈ, ਕਿਉਂਕਿ ਵਾਚ ਕੀਤੀ ਕਰੋ ਮੁਕੰਮਲ ਵੀਡੀਓ, ਫਿਰ ਮੈਨੂੰ ਅਰਨਿੰਗ ਆਵੇਗੀ ਮਾਸ਼ਾਅੱਲਾ। ਕੋਈ 600-700 ਤਾਂ ਮੇਰਾ ਰੋਜ਼ਾਨਾ ਦਾ ਹੋਣਾ ਚਾਹੀਦਾ ਨਾ ਕਮੋ ਬੇਸ਼, ਕਿਉਂਕਿ ਉਹ ਕੀ ਕਹਿੰਦੇ ਨੇ ਵੀ ਇੱਥੇ ਤਾਂ ਹੁਣ ਪਾਕਿਸਤਾਨ ਨੇ ਮੰਗਿਆਈ ਇਤਨੀ ਹੈਗੀ ਵੀ ਚੀਨੀ ਦਾ ਕਿਲੋ 200 ਰੁਪਏ ਦਾ ਹੈ, 200 ਰੁਪਏ ਕਿਲੋ ਦੀ ਚੀਨੀ ਤਾਂ ਸਾਡੇ ਪੈਸੇ ਬਣਦੇ ਹੀ ਆਸਰਿਆਂ। ਵੈਸੇ ਮਜ਼ਾਕ ਕਰ ਰਿਹਾ, ਅੱਲਾਹ ਪਾਕ ਦਾ ਸ਼ੁਕਰ ਹੈ, ਅੱਲਾਹ ਪਾਕ ਜਿਤਨੀ ਰੋਜ਼ੀ ਦੇਵੇ ਉਸ 'ਤੇ ਅਲਹਮਦੁਲਿਲਾ ਸ਼ੁਕਰ ਅਦਾ ਕਰਨਾ ਚਾਹੀਦਾ ਮੇਰੇ ਮਾਲਕ ਦਾ, ਕਿਉਂਕਿ ਉਹ ਮਾਲਕ ਜਿੱਥੇ ਰੱਖੇ ਆਪਣੀ ਮਰਜ਼ੀ ਨਾਲ ਇਨਸਾਨ ਉੱਥੇ ਖੁਸ਼ ਹੋਣਾ ਚਾਹੀਦਾ। ਔਰ ਖੁਸ਼ ਹੈਗੇ ਹਾਂ ਇਸੇ ਤਰੀਕੇ ਹਰ ਇਨਸਾਨ ਨੂੰ ਅਲਹਮਦੁਲਿਲਾ ਕਹਿਣਾ ਚਾਹੀਦਾ, 1 ਰੁਪਈਆ ਹੋਵੇ 10 ਰੁਪਈਏ ਹੋਵੇ ਜਿਤਨਾ ਵੀ ਅੱਲਾਹ ਪਾਕ ਰਿਜ਼ਕ ਦੇਵੇ ਉਸ 'ਤੇ ਆਮੀਨ ਕਰਨਾ ਚਾਹੀਦਾ। ਔਰ ਇਨਸ਼ਾਅੱਲਾ ਕਰਦੇ ਪਏ ਹਾਂ,
तय दिल तू और तमाम बहन भाई रिक्वेस्ट है कि तुम भी इस तरीके आम ही किया करो। थैंक यू। और जाते जाते तो एक गल होर दस देव, काफ़ी मेरे बहन भाई ने सवाल करते हैं मेरे नाल, कहें तू ना मतलब गल्ला करता करता यानी कि 0 पॉइंट तू 1000 पॉइंट तो लै जाना। यार मैं छोटे छोटे क्लिप सोच के नहीं ना बनाता, जी मेरे दिल च गल आती मैं स्टेप बाय स्टेप बोलता जाता उन्ना, किसी नाराजगी हो गल तू किसी गल तो नाराजगी आती हो तो मैं अपनी दिल की गहराइया तो माजरत खुआ और पूरी जिंदगी वास्ते माजरत खुआ। ये नहीं भी इस वीडियो के ठीक है ना, अगर भी कोई गलती हो तो उनके वास्ते माजरत खुआ क्योंकि किसी वीडियो अखींदी गल रोजाना सारिया च नहीं अखींदी और ना चलने घर क्योंकि घर भी हूँ कम 2-3 करने ने असा जिम्मे ला किया तो आया तो उस कहना अबू जी वेख लो सी एक भी नहीं किया है छोटे छोटे काम है बिल्कुल छोटे छोटे तो चलने। बाकी माशाल्लाह जिस तरह तुम्हें फसलों का व्यू दिखाया विजिट कराया तुम इस तरीके हौसला अफजाई करा जे और बैटरी हो गई है अपनी बिल्कुल खत्म तो घर जाके हम व्लॉग बनावे ये बंद हो गया। माशाल्लाह असन तो असन की अम्मी पहुँच आए शॉपिंग करके थोड़ी जी करके लिया 2 चीज़ा लिया ने अपना एक ये अपना एक सूट लैके आए ने ऐशा वास्ते एक जुतियां का जोड़ा लैके आए ऐशा वास्ते नूर को नहीं मुकदे सोने सोने क्यों नूर माई तेरे तो सोने सोने तू सुबह ही पा ले फ्राक फ्राक ही बनी हुई है पाई छोड़नी अम्मा अम्मा पिछो उपर शॉपिंग करके शादी की शॉपिंग कहन गई सी तेरी मां है शर्म नहीं आंदी इन बिलकुल सारी शॉपिंग इकट्ठी करो फिर सारी दी बनाने आ वीडियो जवेरिया वास्ते ले आई आपा नु ले देवांगे सुबह तक जी पैसे जेड़े ना ओए ना ते फिर ले आवांगे सही ਸੋਹਣੀ ਹੈਗੀ ਖੂਬਸੂਰਤ ਇਹੋ ਜੀ ਲੈ ਕੇ ਆਇਆ ਸੀ ਇਹਦੇ ਵਾਸਤੇ ਨੂਰ ਵਾਸਤੇ ਇੱਕ ਵਾਰੀ ਆਪਾਂ ਹਾਂ ਲੈ ਆਂਦੀ ਸੀ ਇਹ ਨਾ ਇੱਕ ਵਾਰੀ ਉਹਨੇ ਇਸ ਤਰ੍ਹਾਂ ਨਹੀਂ ਲੈ ਕੇ ਦੇਵਾਂਗੇ ਸ਼ਾਦੀ ਵੀ ਵੇਖ ਲਵੇਗੀ ਤੇ ਜਿਹੜਾ ਨਾ ਆਮਨਾ ਦੀ ਸਾਲਗਿਰਾ ਤੇ ਵੀ ਪਾ ਲਵੇਗੀ ਤੇ ਫਿਰ ਅੱਗੇ ਈਦ ਤੇ ਇਹ ਹੀ ਪਾ ਲਵੇਗੀ ਤੇ ਉਹ ਦੂਸਰੀ ਚੁੱਕ ਕੇ ਲੈ ਬਾਹਰ ਆ ਗਈਆਂ ਆ ਗਈਆਂ ਚੀਜ਼ਾਂ ਆ ਗਈਆਂ ਤੇ ਆ ਜਿਹੜਾ ਨਾ ਸੱਤਾਂ ਦੀ ਖਾਲਾ ਨੇ ਲਈ ਇਹ ਦੁਪੱਟਾ ਹੈਗਾ ਹਾਂਜੀ ਉਹਨੇ ਕੋ ਕਪੜੇ ਨਹੀਂ ਸੀਗੇ ਨਾ ਤੇ ਜਿਹੜੀ ਮੈਨੂੰ ਇਹ ਵਾਸਤੇ ਅੰਮੀ ਨੇ ਭੇਜੀ ਸੀ ਇੱਕ ਬਲੈਕ ਕਲਰ ਦੀ ਹਾਂ ਹਾਂ ਅੱਛਾ ਅੱਛਾ ਉਹ ਮੈਨੂੰ ਕਹਿੰਦੀ ਬਾਜੀ ਮੈਨੂੰ ਦੇ ਦੇ ਮੇਰੇ ਕੋ ਕਪੜੇ ਨਹੀਂ ਮੈਂ ਕਿਹਾ ਚੱਲ ਕੋਈ ਨਹੀਂ ਮੈਂ ਆਓ ਪਾ ਲੇ ਉੱਪਰ ਦੁਪੱਟਾ ਸੋਹਣਾ ਲੱਗੇਗਾ ਮੈਂ ਕਿਹਾ ਮੈਂ ਤਾਂ ਪੁਰਾਣੇ ਵੀ ਪਾ ਲੈਣੇ ਤੇ ਕੋਈ ਮਸਲ ਜਿਹੜੇ ਅਸਾਂ ਦੀ ਦਾਦੀ ਦੇਗੀ ਉਹ ਸਿਵਾਇਆ ਕਿ ਮੈਂ ਚੱਲ ਮੂੰਹ ਪਾ ਲਵਾਂਗੀ ਚਲੋ ਠੀਕ ਹੈ ਆ ਉਹਦੇ ਨਾਲ ਨਾਲ ਲੈ ਆਏਗਾ ਦੁਪੱਟਾ ਨਾਲ ਨਾਲ ਲਈ ਇੱਕ ਵਾਰ ਮੈਂ ਕਿਹਾ ਮੈਂ ਕੋਈ ਪਾ ਲਾਂ ਫਿਰ ਬਾਅਦ ਵਿੱਚ ਤੁਸੀਂ ਲੈ ਲਿਆ ਜੇ ਆ ਨਾਲ ਦੇ ਪਜਾਮਾ ਹੈਗਾ ਤੇ ਆ ਉਹਨੇ ਉੱਥੋਂ ਪੀਸ ਲੈਣੇ ਇੱਡੇ ਇੱਡੇ ਮੈਂ ਵੀ ਲੈਣੇ ਸੀ ਲੈਕਰ ਮੇਰੇ ਕੋ ਪੈਸੇ ਤੇ ਮੇਰੀ ਦਿਲ ਵੀ ਆਈ ਵੀ ਮੈਨੂੰ ਬੱਚੀਆਂ ਫੜ ਲੈ ਲੈਂਦੇ ਤੇ ਬਣਾ ਲੈਂਦੇ ਲੈ ਲੈਂਦੇ ਵਿੱਚ ਜਿਹੜਾ ਮੈਂ ਚਲੋ ਨੈਕਸਟ ਟਾਈਮ ਜਦ ਜੁਮਾ ਬਾਜ਼ਾਰ ਜਾਇਆ ਜਿੱਤ ਲੈ ਕੱਪੜਾ ਜਿਹੜਾ ਨਾ ਬੜਾ ਅੱਛਾ ਹੈਗਾ ਅੱਛੇ ਦੇ ਵਿੱਚ ਹੈ 2 ਪੀਸ ਆ 600 ਦੇ ਮਿਲੇ ਨੇ ਇਤਨਾ ਕੱਪੜਾ 300 ਦੇ ਸਿਰਫ ਹਾਂ ਇੱਕ ਪੀਸ ਨਾ ਪਰੀਸ਼ੋਰਾਂ ਦੇ ਬਣ ਜਾਣੇ ਨੇ ਸ਼ੇਰ ਬਣਿਆ ਉੱਪਰ ਸਾਰਿਆਂ ਦੇ ਹਾਂ ਸ਼ੇਰ ਬਣੇ ਉਹਨੇ ਤੇ ਆ ਇੱਕ ਉਹਨਾਂ ਲਿਆ ਹੈਗਾ ਇਹ ਵੀ ਲੀਲ ਲੈਣੇ ਨੇ ਇਹ ਮਿਲੇ 800 ਦਾ ਸੂਟ ਲੀ ਲੈਣੇ ਵੀ ਅੱਛੀ ਨਾਲੇ ਵੱਡੇ ਬਾਹਰ ਦੇ ਵਿੱਚ ਜੇ ਤੋ ਅਗਲਾ ਜਿਮ ਆਇਆ ਨਾ ਹਾਂ ਉੱਤਾਂ ਦੇ ਪੈਸੇ ਤੇ ਫਿਰ ਬੱਚੀਆਂ ਵਾਸਤੇ ਆਪਾਂ ਲੈ ਆਵਾਂਗੇ ਉਸ ਤਰ੍ਹਾਂ ਦੇ ਪੀਸ ਤੇ ਨਾਲ ਬਣਾ ਰਾਈਟ ਹੋ ਗਿਆ ਫਿਰ ਗਰਮੀਆਂ ਦੇ ਨਾਲ ਸਾਰੇ ਸੂਟ ਬਣ ਜਾਣਗੇ ਹਾਂ ਫਿਰ ਸਾਰੇ ਇਹੋ ਜਿਹੇ ਮਤਲਬ ਪੀਸ ਲੈਵਾਂਗੇ ਹਾਂਜੀ ਉਹਨਾਂ ਕੇ ਸ਼ਾਇਦ ਮੈਂ ਉਸ ਲਾਉਣ ਦੇ ਵਿੱਚ ਵੀ ਚਲੋ ਠੀਕ ਹੈ ਤੇ ਆ ਤਾਂ ਸਾਡੀ ਸ਼ਾਦੀ ਦੀ ਸ਼ੋਪਿੰਗ ਓਕੇ ਹੋ ਗਿਆ बेगम शादी की शॉपिंग करके लैके आ गई है तो ठीक है इंशाल्लाह कल की वीडियो फिर मुलाकात होगी क्योंकि व्लॉग खत्म करने हैं मगर होने वाली हैगी फिर अपलोड भी करना है कल भी लेट हो गया इंशाल्लाह कल की वीडियो फिर मुलाकात होगी तमाम मैं भाई रिक्वेस्ट है कि वीडियो मुकम्मल वाच करा जाए और जिन्हें चैनल सब्सक्राइब नहीं कराया सब्सक्राइब भी जरूर कर लिया जाए ओके अल्लाह हाफिज़ अल्लाह की बात अपना ख्याल रखना थैंक यू।